परम सम्मान योग गुरु रूप साह संगत जी, आप सारी गुरसंगत धन धन स्वामी संत दरबारा सिंह जी महाराज उन्हां दी बरसी नूं अगर भाव रखदे आ, श्रद्धा सत्कार प्रेम भावना दियां भेटावां गुरु चरणों में अर्पण करने लई इकत्तर है, क्योंकि जिहड़ा अज का समा है ये अपने लिए बहुत सुभागशाली और महाराज की रहमत कृपा वाला है। स्वामी संत दरबारा सिंह जी महाराज ने धन धन साहब श्री गुरु नानक देव साहब महाराज सच्चे पातशाह निरंकार परमेश्वर दे मिशन नूं समर्पित होके अपने जीवन दा पल पल गुरु महाराज दी याद विच बतीत करिया। अपना स्वास स्वास परमेश्वर दे नाम दे अर्पण करता और इस संसार दे विच उन्होंने जिहड़ी लोक सेवा है एक किस तरह करी दी है, उन्हों समर्पित किवें होई दा ये आप खुद उन्होंने सेवा करी और आपां सारियां गुरसंगतां तो करवाई। पुन दान आप करिया और आपां तो करवाया, सत संग उन्होंने आप करिया और आपां तो करवाया, नाम जपया ते जपाया, उन्हां दियां पावन पवित्र यादां जिहड़ियां साडे हिरदयां विच वसियां होईयां है और उन्हां यादां नूं समर्पित हुंदियां स्वामी संत जोरा सिंह जी महाराज ने समूह गुरसंगतां नूं परमात्मा परमेश्वर दे नाम नाल जोड़दिआं हर साल सारियां गुरसंगतां नूं मूल मंत्र दे जाप करन दी बहुत बड़ी मर्यादा दसी और मर्यादा दे नाल मूल मंत्र दे जाप गुरसंगतां तो करवाए, आप करे और उन्हां सुभागियां गुरु महाराज दे प्रवचनां नूं आपां हिरदे दे विच बसा के अज तक लड़ीवार हर गुरसंगत मूल मंत्र दे जाप करदे हैं। गुरु प्यारियो, अज स्वामी जी महाराज दी शरशी नूं अगर भाव रखदे हां उन्हां दी पावन पवित्र याद विच मूल मंत्र दे जाप करन वास्ते दी प्राप्ति लई धन धन साहब श्री गुरु ग्रंथ साहब जी महाराज सच्चे पातशाह निरंकार परमेश्वर दे सनमुख विराजमान है। इस युग दे मालक गुरु नानक निरंकारी परमेश्वर आप आए मनुखा जन्म धारण करके, उन्होंने एक तो दूसरा दूसरे तो तीसरा इस तरह दस स्वरूप धारण करे, दसवें गुरु धन धन साहब श्री गुरु गोबिंद सिंह जी महाराज जिन्हां ने आपां नूं सारियां गुरसंगतां नूं हुक्मनामा दिता भी हे प्यारियो जे साडे दर्शन करने आ तां गुरु ग्रंथ साहिब महाराज दे दर्शन करो,
सब गुरसंगतां नूं उहदे विच साडे दर्शन होणगे। जे किसी गुरमुख प्यारे ने साडे अगे कोई अरदास बेनती करनी है, श्रद्धा सत्कार प्रेम प्यार भावना दे नाल गुरु ग्रंथ साहिब महाराज दे सन्मुख खड़ के अरदास बेनती करो। उस तो उपरंत गुरु बाणी दे विच्चों हुक्मनामा प्राप्त करो। जो हुक्मनामा होएगा वह साडा हुक्म होएगा, उस हुक्म दे अनुसार कर्म करो। जे साडे नाल किसी ने विचारां करनियां है, जीवन की जांच लेनी है, नाम रस की प्राप्ति करनी है, तो गुरु महाराज की गोद दे विच बह के गुरु बाणी नूं प्रेम श्रद्धा भावना दे नाल पढ़ो और गुरु संगत दे विच विराजमान होके उन्हूं सरवण करो। तां गुरमुख प्यारे सानूं सब जीवन की जांच ज्ञान उहदी प्राप्ति होएगी। और रचना पवित्र करो, सारी गुरसंगत प्रेम प्यार सहित आखो वाहेगुरु जी का खालसा वाहेगुरु जी की फतेह। गुरु प्यारियो, स्वामी संत दरबारा सिंह जी महाराज ने जिथे नगर नगर दे विच जाके सेवावां करियां, चाहे वह रस्तियां दियां सेवावां, स्कूलां दी सेवा, जिथे गुरु महाराज ने मुबारक चरण पाए उन्हां अस्थानां दी सेवा, लंगरां दी सेवा, गुरु संगत नूं दरबार धार्मिक नूरी दीवान सजा के श्री गुरु ग्रंथ साहिब जी महाराज की बाणी नाल जोड़ना, गुरु दे लड़ लाउणा, यह मिशन दसे है। उत्थे साडे गुरु अवतारां दी बाणी, गुरु इतिहास, सिख इतिहास, भगतां दी जीवनी, सिखां दी जीवनी, ये अपनी कलम दे नाल अनेकां इतिहास लिखे है। उहदे नाल हजारां दी तादाद विच स्वामी जी महाराज ने अपनी कलम नाल शेर लिखे ने। एक शेर दे चार बंद है, एक एक बंद दे विच स्वामी जी महाराज ने एक एक युग का वर्णन करिया होया। युग गुरु अवतारा दे जिहड़े मिशन ने वह स्वामी जी महाराज लिख के दे के गए है। और अज जिहड़ियां गुरसंगतां जां कवि जान स्वामी जी महाराज दी बाणी लिखी हुई है जिहड़ी उहनूं गायन करदे हैं, संगत उहनूं प्रेम प्यार नाल सुणदे हैं, तां सानूं सुखैन सौखे ढंग दे नाल उह गुरु इतिहास प्रति जानकारी हो जाती है भी जिहड़े इतिहास बने किवें है। सिखां दी सच्ची श्रद्धा, सच्चा प्रेम, गुरु प्रति पूर्ण भावना, हिरदे दे विच पूरा विश्वास, ते किस तरह उन्होंने गुरु महाराज नूं समर्पित होके जीवन गुजारे है। अज उन्हें सिंघां दे नाम, उन्हें बीबियां दे नाम अरदासां दे विच आपां सत्कार प्यार सहित लैंदे हां और परमात्मा का शुक्रिया अदा करके दा नाम लैके उन्हां गुरमुखां नूं सिर झुकाउंदे आ। इह गुरमुख प्यारियो, जिन्नियां प्राप्तियां हुंदियां सब प्राप्तियां परमेश्वर दे नाम विच्चों है। नाम दा महात्म
स्वामी जी महाराज ने दसिया ने एक शब्द शेर थोड़े भेट करना है। इस समय दे विच नाल गुरसंगत नमस्कार करके सजोंगे, उस तो उपरंत आपां मूल मंत्र की प्राप्ति करनी है। और पहला जिहड़ा गुरु महाराज दे नाम का महात्म है उहदी मर्यादा है। नाम जपण वाले लोकां दा जीवन है। जिन्हां लोकां ने नाम जप के बड़े बड़े रुतबे मरतबे प्राप्त करे आ उन्हां दा जिक्र इस शेर दे विच महाराज ने लिखिया है। परमेश्वर दे नाम दा की महात्म है, महाराज लिखदे है, नमस्कार है आद ओंकार ताई, नमस्कार है आद ओंकार ताई, जाच कबरमा विष्ण महेश जी दे, नहीं अपने भेद नू खोल दाओ, नवे नाम उचार दशेष जी दे, सारी दुनिया ते अधिकार जी दा, सारी कुदरत ते अधिकार जी दा, पाने विच ने ससी दनेस जी दे, जावा मैं बलहार दरबार सिंगा, सुने सतगुरां तो उपदेश जी दे, सुने सतगुरां तो उपदेश जी दे। इहदा महात्म मारी कहिंदे हे प्यारियो, जुगां जुगंतरां तो ओंकार शब्द का जाप हुंदा आया। बड़े बड़े अवतारी लोग समर्थ शक्तियां दे मालक उन्होंने इस नाम दे प्रताप दे नाल वड्डियां वड्डियां शक्तियां प्राप्त करियां। ते गुरु नानक पातशाह निरंकार परमेश्वर ने सानूं इस जीवन दे विच सब तो बड़ी बख्शिश ये करी जो उस परमेश्वर दे नाम दा पूर्ण महात्म दस्या है। मारे कहंदे इक ओंकार, जिहड़ा ओंकार शब्द है, कार आकार माकार, ये तीन देवतियां नूं संबोधन करके लोग उचारण करते हैं। पर मारे कहंदे जिहड़ा इक ओंकार है ये परमेश्वर का नाम है। उस नाम नूं जप के ही सारे बड़े बड़े शक्तिवान लोकां ने शक्तियां प्राप्त करियां। जे कहिंदे विष्णु नूं कुदरत दी रक्षा करन लई सब दी पालना पोषणा करन दी शक्ति मिली, उह निरंकार परमेश्वर दा नाम जप के प्राप्त होई है। जे ब्रह्मा नूं कुदरत दी रचना करन दी शक्ति मिली, उह परमात्मा परमेश्वर दा नाम जप के सिमरन करके प्राप्ति होई है। जे शिवजी नूं पूर्ण अलैता करन दी शक्ति मिली, उह कहिंदे निरंकार परमेश्वर दा नाम जप के इह प्राप्ति होई है। जो भी इह कर्म करदे आ सब कहिंदे उस परमात्मा परमेश्वर दे हुक्म दे विच करदे ने, उहदा जो हुक्म है उहनूं प्रवान करके अपनी ड्यूटी निभाउंदे आ। ते नाल कहिंदे गुरमुख प्यारिओ, इह जिहड़े तीन देव न त्रै मूर्ति, इह तीनों देवते परमात्मा परमेश्वर दे दर दे
ਪ੍ਰਤਿਕਸ਼ ਹੋਆ ਭਾਵ ਉਹਦਾ ਨਾਮ ਜਪ ਕੇ ਉਹਦਾ ਸਿਮਰਨ ਕਰਕੇ ਉੱਥੋਂ ਦਾਤਾਂ ਪ੍ਰਾਪਤ ਕਰਦੇ ਆ ਫਿਰ ਸਭ ਉਹਨਾਂ ਦਾਤਾਂ ਨੂੰ ਅੱਗੇ ਵਰਤਾ ਦਿੰਦੇ ਆ ਇਸ ਲਈ ਮਹਾਰੀ ਕਹਿੰਦੇ ਉਸ ਪਰਮਾਤਮਾ ਪਰਮੇਸ਼ਰ ਨਿਰੰਕਾਰ ਨੂੰ ਨਮਸਕਾਰ ਹੈ ਜਿਹਦੇ ਜਾਚਕ ਜਿਹਦੇ ਉਪਾਸ਼ਕ ਜਿਹਦੀ ਭਗਤੀ ਕਰਕੇ ਇਹ ਤਿੰਨ ਦੇਵ ਤ੍ਰੈ ਮੂਰਤੀ ਐਡੇ ਸਮਰੱਥ ਬਣੇ ਆ ਹੇ ਗੁਰਮੁਖ ਪਿਆਰੇ ਮਹਾਰੀ ਨੇ ਲਿਖਿਆ ਨਮਸਕਾਰ ਹੈ ਆਦ ਓਂਕਾਰ ਤਾਈ ਜਾਚਕ ਬਰਮਾ ਵਿਸ਼ਨ ਮਹੇਸ਼ ਜੀ ਦੇ ਨਹੀਂ ਆਪਣੇ ਭੇਦ ਨੂੰ ਖੋਲਦਾ ਉਹ ਨਵੇਂ ਨਾਮ ਉਚਾਰਦਾ ਸ਼ੇਸ਼ ਜੀ ਦੇ ਇਹ ਪਰਮੇਸ਼ਰ ਦੇ ਭੇਦ ਨੂੰ ਪੂਰਨ ਕੋਈ ਨਹੀਂ ਖੋਲ ਸਕਦਾ ਜਿੰਨੀ ਕਿਸੇ ਨੂੰ ਸ਼ਕਤੀ ਦਿੱਤੀ ਹੈ ਜਿੰਨਾ ਗਿਆਨ ਮਿਲਿਆ ਸਭ ਪਰਮਾਤਮਾ ਪਰਮੇਸ਼ਵਰ ਦੇ ਨਾਮ ਨੂੰ ਪ੍ਰਾਪਤ ਕਰਕੇ ਨਾਮ ਜਪ ਕੇ ਮਿਲਿਆ ਉਹਨੂੰ ਓਨਾ ਹੀ ਭੇਦ ਹੈ ਜਿੰਨਾ ਉਹਨੂੰ ਬਖਸ਼ਿਸ਼ ਹੋਇਆ ਓਨੀ ਸਮਝ ਹੈ ਜਿੰਨੀ ਉਹਦੇ ਤੇ ਗੁਰੂ ਮਹਾਰਾਜ ਦੀ ਕਿਰਪਾ ਹੈ ਇਸ ਲਈ ਸਾਰੀ ਕੁਦਰਤ ਤੇ ਅਧਿਕਾਰ ਜਿਹਦਾ ਦੇਖੋ ਜੇ ਕੁਦਰਤ ਦੇ ਸਾਰੇ ਸਿਸਟਮ ਨੂੰ ਦੇਖਾਂਗੇ ਤੇ ਤਿੰਨ ਲੋਕ ਹੈ ਇੱਕ ਦੀ ਡਿਊਟੀ ਸਾਜਣਾ ਇੱਕ ਦੀ ਡਿਊਟੀ ਪਾਲਣਾ ਇੱਕ ਦੀ ਡਿਊਟੀ ਅਲੈਤਾ ਪਰ ਕਹਿੰਦੇ ਤਿੰਨ ਹਿੱਸਿਆਂ ਦੇ ਵਿੱਚ ਉਹਨੂੰ ਡਿਊਟੀ ਦਿੱਤੀ ਹੈ ਸਾਰੀ ਕੁਦਰਤ ਤੇ ਅਧਿਕਾਰ ਭਾਵ ਮਲਕੀਅਤ ਮਾਲਕ ਕੌਣ ਹੈ ਉਹ ਪਰਮੇਸ਼ਰ ਹੈ ਸਾਰੀ ਕੁਦਰਤ ਤੇ ਅਧਿਕਾਰ ਜੀ ਦਾ ਭਾਣੇ ਵਿੱਚ ਨੇ ਸ਼ਸ਼ੀ ਦਨੇਸ਼ ਜੀ ਦੇ ਚੰਦਰਮਾ ਤੇ ਸੂਰਜ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਚੱਲਦੇ ਆ ਕਿਉਂਕਿ ਦਿਨ ਰਾਤ ਆ ਨਾ ਇੱਕ ਦੀ ਡਿਊਟੀ ਹੈ ਸਾਰੀ ਦੁਨੀਆ ਨੂੰ ਕਰਮ ਦੇਣਾ ਇੱਕ ਦੀ ਡਿਊਟੀ ਹੈ ਹਨੇਰੇ ਦੇ ਵਿੱਚ ਵੀ ਪ੍ਰਕਾਸ਼ਮਾਨ ਕਰ ਦੇਣਾ ਗੁਰਮੁਖ ਪਿਆਰਿਓ 15 ਦਿਨ ਹਨੇਰਾ ਪੱਖ ਹੈ 15 ਦਿਨ ਹੀ ਚਾਨਣਾ ਪੱਖ ਹੈ ਜਦੋਂ ਚਾਨਣ ਦਾ ਪੱਖ ਆਉਂਦਾ ਉਹ ਪਰਮਾਤਮਾ ਦੇ ਹੁਕਮ ਦੇ ਵਿੱਚ ਚੰਦਰਮਾ ਪ੍ਰਕਾਸ਼ਮਾਨ ਹੋ ਜਾਂਦਾ ਤੇ 15 ਦਿਨ ਹੀ ਉਹ ਗੁਪਤ ਰਹਿੰਦਾ ਇਹਦੇ ਹੁਕਮ ਦੇ ਵਿੱਚ ਚੱਲਦੇ ਆ ਬੜੇ ਬੜੇ ਜਿਹੜੇ ਲੋਕ ਆ ਨਾ ਵਿਗਿਆਨ ਨਾਲ ਜੁੜੇ ਆ ਉਹ ਖੋਜਾਂ ਕਰ ਰਹੇ ਆ ਵੀ ਇਹ ਕੁਦਰਤ ਦਾ ਕਾਦਰ ਮਾਲਕ ਆ ਸਾਰੀ ਕੁਦਰਤ ਨੂੰ ਚਲਾਉਂਦਾ ਕਿਵੇਂ ਆ ਸੈਂਕੜੇ ਨਹੀਂ ਹਜ਼ਾਰਾਂ ਨਹੀਂ ਲੱਖਾਂ ਕਰੋੜਾਂ ਸਾਲ ਹੋ ਗਏ ਉਹ ਆਪਣੀ ਮੱਤ ਅਨੁਸਾਰ ਖੋਜ ਕਰੀ ਜਾਂਦੇ ਆ ਗਾਂ ਦੀ ਗਾਂ ਫਿਰ ਉਹਨਾਂ ਨੂੰ ਜਿੰਨਾ ਗਿਆਨ ਮਿਲੀ ਜਾਂਦਾ ਇੱਕ ਤੋਂ ਅੱਗੇ ਫਿਰ ਅੱਗੇ ਪਰ ਪੂਰਨ ਗਿਆਨ ਆ ਨਾ ਜਿਹੜਾ ਗੁਰੂ ਤੋਂ ਮਿਲਦਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਗੁਰੂ ਬਾਣੀ ਦੇ ਵਿੱਚ ਗਿਆਨ ਵਿਗਿਆਨ ਔਰ ਬ੍ਰਹਮ ਗਿਆਨ ਇਹ ਪੂਰਨ ਖਜ਼ਾਨੇ ਭਰੇ ਪਏ ਆ ਜੇ ਇਹਨੂੰ ਖੋਜਾਂਗੇ ਤਾਂ ਗੁਰਮੁਖ ਪਿਆਰੇ ਗਿਆਨ ਮਿਲੇਗਾ ਜੀਵਨ ਦਾ ਭਾਵ ਕੀ ਹੈ ਸੰਸਾਰ ਕੀ ਹੈ ਸੰਸਾਰ 'ਚ ਕਰਮ ਕਿਵੇਂ ਕਰਨੇ ਆ ਜੇ ਵਿਦਵਾਨ ਬਣਨਾ ਇਹਦੇ ਵਿੱਚੋਂ ਵਿਗਿਆਨ ਮਿਲੇਗਾ ਖੋਜ ਕਰਨ ਦਾ ਸਾਰਾ ਸਾਧਨ ਇਹਦੇ ਵਿੱਚ ਮਹਾਰਾਜ ਨੇ ਦੱਸਿਆ ਵਾ ਕਿਵੇਂ ਧਰਤੀ ਹੈ ਕਿੰਨੇ ਆਕਾਸ਼ ਹੈ ਕਿਵੇਂ ਉਹ ਕੁਦਰਤ ਦਾ ਮਾਦਲਕ ਖੰਡ ਬ੍ਰਹਿਮੰਡ ਕਿੰਨੇ ਬ੍ਰਹਿਮੰਡ ਹੈ ਮਹਾਰਾਜ ਕਹਿੰਦੇ ਗਿਣਤੀ ਤੋਂ ਬਾਹਰ ਹੈ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ ਉਸ ਪਰਮਾਤਮਾ ਪਰਮੇਸ਼ਰ ਦੇ ਗੁਣ ਗਾਉਣ ਦੇ ਨਾਲ ਗਿਆਨ ਦੇ ਵਿੱਚ ਵਾਧਾ ਹੁੰਦਾ ਹੋਰ ਸ਼ਕਤੀ ਮਿਲਦੀ ਹੈ ਪਰ ਜਿੰਨਾ ਗਿਆਨ ਵਧੀ ਜਾਂਦਾ
ਉਨੇ ਹੀ ਵਿੱਚ ਨਿਮਰਤਾ ਆਈ ਜਾਂਦੀ ਹੈ, ਉਨੀ ਮੱਤ ਉੱਚੀ ਹੁੰਦੀ ਜਾਂਦੀ ਹੈ, ਉਨੀ ਸੋਝੀ ਆਈ ਜਾਂਦੀ ਹੈ, ਉਨੇ ਹੀ ਪਰਮਾਤਮਾ ਪਰਮੇਸ਼ਰ ਨੂੰ ਸਮਰਪਿਤ ਹੋਈ ਜਾਂਦਾ। ਕਹਿੰਦੇ ਜਦੋਂ ਸਮਰਪਿਤ ਹੋ ਜਾਂਦਾ ਉਹ ਵਾਹਿਗੁਰੂ ਦੇ ਗੁਣ ਗਾਉਂਦਾ, ਗਿਆਨ ਵਿਗਿਆਨ ਦੀ ਖੋਜ ਮਿਲਦੀ ਹੈ। ਕਹਿੰਦੇ ਇੱਕ ਦਿਨ ਗੁਰਮੁਖ ਪਿਆਰਿਓ ਉਹਨੂੰ ਪੂਰਨ ਪ੍ਰਾਪਤੀ ਹੋ ਜਾਂਦੀ ਹੈ, ਜਿਹਨੂੰ ਕਹਿੰਦੇ ਬ੍ਰਹਮ ਗਿਆਨ, ਪਰਮਾਤਮਾ ਪਰਮੇਸ਼ਰ ਦਾ ਗਿਆਨ ਉਸ ਪ੍ਰਭੂ ਦੇ ਹਿਰਦੇ ਦੇ ਵਿੱਚ ਦਰਸ਼ਨ ਕਰ ਲੈਣੇ। ਤੇ ਜਦੋਂ ਹਿਰਦੇ ਦੇ ਵਿੱਚ ਦਰਸ਼ਨ ਕਰਦਾ ਨਾ, ਫਿਰ ਇਹ ਸਰੀਰ ਦੀ ਇਹਨੂੰ ਪੂਰਨ ਗਿਆਨ ਆ ਜਾਂਦਾ। ਜਿੰਨਾ ਕੁਝ ਬ੍ਰਹਿਮੰਡ ਦੇ ਵਿੱਚ ਮਹਾਰੇ ਨੇ ਪਾਇਆ ਉਨਾ ਹੀ ਸਾਰਾ ਇਹ ਸਰੀਰ ਦੇ ਵਿੱਚ ਇਸ ਪਿੰਡ ਦੇ ਵਿੱਚ ਪਾਇਆ। ਸਰੀਰ ਨੂੰ ਪਿੰਡ ਕਿਹਾ, ਜਿਵੇਂ ਆ ਦੁਨੀਆਂ ਵੀ ਇੱਕ ਪਿੰਡ ਹੈ, ਇਸੇ ਤਰ੍ਹਾਂ ਸਾਰਾ ਸਰੀਰ ਵੀ ਇੱਕ ਪਿੰਡ ਹੈ। ਜੋ ਕੁਛ ਬ੍ਰਹਿਮੰਡ ਦੇ ਵਿੱਚ ਹੈ ਉਨਾ ਹੀ ਇਸ ਸਰੀਰ ਦੇ ਵਿੱਚ ਹੈ। ਫਿਰ ਉਹ ਗੁਰਮੁਖ ਪਿਆਰਿਓ ਆਪਣੇ ਹਿਰਦੇ ਦੇ ਵਿੱਚ ਪਰਮਾਤਮਾ ਪਰਮੇਸ਼ਵਰ ਦੇ ਦਰਸ਼ਨ ਕਰ ਲੈਂਦਾ, ਉਹ ਗਿਆਨ ਹੁੰਦਾ। ਫਿਰ ਉਹਨੂੰ ਬੇਅੰਤ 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 ਕਹਿ ਕੇ ਨਮਸਕਾਰ ਕਰਦਾ, ਜਿਵੇਂ ਆਉਂਦਾ ਨਾ ਆਦੇਸ਼ ਤਿਸੈ ਆਦੇਸ਼, ਉਸ ਪਰਮਾਤਮਾ ਨੂੰ ਨਮਸਕਾਰ ਹੈ, ਨਮਸਕਾਰ ਹੈ। ਕਿਉਂ? ਉਹਦੇ ਗਿਆਨ ਦੇ ਨਾਲ ਅੱਗੇ ਵਧੀ ਜਾਂਦਾ। ਸੋ ਇਹਦੀ ਪੂਰਨ ਪ੍ਰਾਪਤੀ ਕਰਨ ਵਾਸਤੇ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕਰੀ ਹੈ। ਉਹ ਜਿਹੜੀ ਬਖਸ਼ਿਸ਼ ਹੈ ਇਹ ਮੂਲ ਮੰਤਰ ਹੈ। ਮੂਲ ਮੰਤਰ ਦੇ ਸ਼ਬਦ ਦੇ ਵਿੱਚ ਕੁਦਰਤ ਦੇ ਕਾਦਰ ਮਾਲਕ ਦਾ ਪੂਰਨ ਵਰਣਨ ਕਰਿਆ ਵਾ, ਉਹਦੇ ਨਾਮ ਦਾ ਮਹਾਤਮ, ਉਹਦੀ ਕੁਦਰਤ ਦਾ ਮਹਾਤਮ, ਕੁਦਰਤ ਨੂੰ ਚਲਾਉਣ ਵਾਲੇ ਲੋਕਾਂ ਦਾ, ਉੱਥੋਂ ਸ਼ਕਤੀਆਂ ਪ੍ਰਾਪਤ ਕਿਵੇਂ ਹੁੰਦੀਆਂ, ਇਹ ਜੀਵਨ ਕਿਵੇਂ ਸਫਲ ਹੁੰਦਾ। ਅਖੀਰ ਮਹਾਰਾਜ ਨੇ ਸਾਨੂੰ ਗੁਰੂ ਪ੍ਰਸ਼ਾਦ ਗੁਰੂ ਦੀ ਕਿਰਪਾ ਤੇ ਲਿਆ ਕੇ ਗੁਰਮੁਖ ਪਿਆਰੇ ਨੂੰ ਸਮਝਾਤਾ ਵੀ ਜੋ ਕੁਛ ਹੋਣਾ ਗੁਰੂ ਦੀ ਕਿਰਪਾ ਨਾਲ। ਜੇ ਦੁਨਿਆਵੀ ਜੀਵਨ ਦੇ ਵਿੱਚ ਗਿਆਨ ਮਿਲਣਾ ਤਾਂ ਪਹਿਲਾਂ ਮਾਪੇ ਗੁਰੂ ਹੈ, ਉਹ ਸਾਨੂੰ ਸੰਸਾਰ ਦੇ ਵਿੱਚ ਵਿਚਰਨ ਦਾ ਗਿਆਨ ਦਿੰਦੇ ਆ। ਫਿਰ ਟੀਚਰ, ਅੱਜ ਅਧਿਆਪਕ ਦਿਵਸ ਵੀ ਹੈ, ਜਿਹੜੇ ਟੀਚਰ ਨੇ ਉਹ ਸਾਨੂੰ ਸੰਸਾਰ ਦੇ ਵਿੱਚ ਤਰੱਕੀ ਕਰਨ ਦਾ ਗਿਆਨ ਦਿੰਦੇ ਆ, ਦੁਨੀਆਂ ਦੇ ਵਿੱਚੋਂ ਅੱਗੇ ਨਿਕਲਣ ਲਈ, ਉੱਚੇ ਉੱਠਣ ਲਈ ਵਿੱਦਿਆ ਦਾ ਗਿਆਨ। ਜਿਹੜਾ ਵਿੱਦਿਆ ਦਾ ਗਿਆਨ ਹੈ, ਮਾਰੇ ਕਹਿੰਦੇ ਹੇ ਪਿਆਰਿਓ ਵਿੱਦਿਆ ਬੜੀ ਵੱਡੀ ਸ਼ਕਤੀ ਹੈ, ਪਰ ਉਹਦਾ ਪੂਰਨ ਭਾਵ ਕੀ ਹੈ? ਮਾਰੇ ਦਾ ਸ਼ਬਦ ਹੈ, ਸੈਂਕੜੇ ਵਾਲੀ ਆਪਾਂ ਬੋਲਿਆ ਲਿਖਿਆ ਵੀ ਵਾਹ ਵਿੱਦਿਆ ਬੜਾ ਅਨਮੋਲ ਗਹਿਣਾ, ਜਿਨ੍ਹਾਂ ਪਹਿਨੇ ਸਦਾ ਬਹਾਲ ਹੋ ਗਏ, ਬੜੇ ਜੋਬਨ ਧਨੀ ਸਰੂਪ ਸੋਹਣੇ ਬਿਨਾਂ ਵਿੱਦਿਆ ਧੂਪ ਕੰਗਾਲ ਹੋ ਗਏ। ਇਹੀ ਵਿੱਦਿਆ ਕਰੇ ਬਰਾਗ ਪੈਦਾ ਵੱਲ ਗੁਰੂ ਦੇ ਜਿਨ੍ਹਾਂ ਦੇ ਖਿਆਲ ਹੋ ਗਏ। ਪਾ ਕੇ ਵਿੱਦਿਆ ਧਨ ਦਰਬਾਰ ਸਿੰਘਾ, ਸਦਾ ਸੁਖੀ ਤੇ ਨਗਰ ਨਿਹਾਲ ਹੋ ਗਏ। ਵਿੱਦਿਆ ਪੜ੍ਹ ਕੇ ਜੇ ਗੁਰੂ ਵੱਲੀ ਖਿਆਲ ਹੋਵੇ ਨਾ, ਗੁਰੂ ਬਾਣੀ ਨਾਲ ਜੁੜ ਜਾਈਏ, ਫਿਰ ਮਹਾਰਾਜ ਕਹਿੰਦੇ ਸਦਾ ਲਈ ਸੁੱਖ ਮਿਲਦਾ। ਇਸ ਲੋਕ ਦੇ ਵਿੱਚ ਵੀ ਸੁੱਖ, ਪਰਲੋਕ ਦੇ ਵਿੱਚ ਵੀ ਸੁੱਖ। ਕਿਉਂ? ਕਿਉਂਕਿ ਜਿਹੜੀ ਬਾਣੀ ਹੈ ਇਹਦੇ ਨਾਲ ਗੁਰਮੁਖ ਪਿਆਰੇ ਜੁੜ ਕੇ, ਗੁਰੂ ਬਾਣੀ ਇਹਦੇ ਵਿੱਚੋਂ ਸਾਨੂੰ ਪ੍ਰਾਪਤ ਸੰਸਾਰ ਦੇ ਸੁੱਖ ਤੇ ਲੋਕ ਪਰਲੋਕ ਦੇ ਸੁੱਖ ਹੋ ਜਾਂਦੇ ਆ। ਸੋ ਇਸ ਲਈ ਸਦਾ ਸੁੱਖ ਪਰ ਮਿਲਦਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੈ। ਗੁਰੂ ਦੀ ਕਿਰਪਾ ਦੇ ਸਪਾਤਰ ਬਣਨ ਲਈ ਉਸ ਪਰਮੇਸ਼ਵਰ ਦਾ ਨਾਮ ਜਪਣਾ। ਸੋ ਅੱਜ ਸੁਭਾਗ ਸਮਾਂ, ਆਪਾਂ ਸਾਰੀਆਂ ਗੁਰਸੰਗਤਾਂ ਮੂਲ ਮੰਤਰ ਦੇ ਜਾਪ ਪ੍ਰਾਪਤ ਕਰਨ ਲਈ ਇਕੱਤਰ ਹੈ। ਉਹ ਜਿਹੜਾ ਜਾਪ ਹੈ, ਵਿਧੀ ਹੈ, ਉਹ ਸੰਖੇਪ ਵਿੱਚ ਗੁਰਸੰਗਤਾਂ ਨੂੰ ਬੇਨਤੀ ਕਰਾਂ, ਧਿਆਨ ਦਿਓ ਸਾਰੀ ਗੁਰਸੰਗਤ। ਇਹਦੀ ਵਿਧੀ ਮਾਰੀ ਕਹਿੰਦੇ
मूल मंत्र दा 40 दिन जाप करीदा ਐਤਵਾਰ ਤੋਂ ਦੀ ਸ਼ੁਰੂਆਤ ਕਰਨੀ ਹੈ ਇਸ ਵਕਤ ਔਰ ਪੰਜ ਮਾਲਾ ਭਾਵ 540 ਜਾਪ ਹੈ ਇਹਦੇ 108 ਮਣਕੇ ਦੀ ਮਾਲਾ ਪੰਜ ਮਾਲਾ ਮਹਾਰਾਜ ਦੀ ਯਾਦ ਵਿੱਚ ਫੇਰਨੀ ਹੈ ਜਦੋਂ ਪੰਜ ਮਾਲਾ ਫੇਰਾਂਗੇ ਤਾਂ 540 ਸ਼ਬਦ ਹੋਣਗੇ ਔਰ ਇਹਨੂੰ 40 ਦਿਨ ਨਿਰਵਿਘਨ ਵਿਘਨ ਨਹੀਂ ਪੈਣ ਦੇਣਾ ਵਿਘਨ ਤੋਂ ਰਹਿਤ ਲਗਾਤਾਰ ਜਾਪ ਕਰਨਾ ਜਦੋਂ ਜਾਪ ਸ਼ੁਰੂ ਕਰਨਾ ਚੜ੍ਹਦੀ ਵਾਲੇ ਪਾਸੇ ਮੁੱਖ ਕਰਕੇ ਥੱਲੇ ਕੱਪੜਾ ਵਸਾ ਕੇ ਧੂਪ ਦੀਪ ਭਾਵ ਜੋਤ ਜਾਂ ਜਲ ਧੂਪ ਲਾਓ ਜੋਤ ਲਾਓ ਜਾਂ ਜਲ ਦਾ ਵਰਤਣ ਰੱਖੋ ਔਰ ਗੁਰੂ ਮਹਾਰਾਜ ਦਾ ਧਿਆਨ ਧਰਨਾ ਇਹ ਸੰਗਤਾਂ ਤਾਂ ਬਹੁਤ ਸਮੇਂ ਤੋਂ ਇਹ ਜਾਪ ਕਰ ਰਹੇ ਹੋ ਕਈ ਲੋਕ ਤਾਂ ਵਿੱਚ ਇਹੋ ਜਿਹੇ ਬੈਠੇ ਆ ਮੇਰੀ ਉਮਰ ਥੋੜੀ ਹੋਊਗੀ ਉਹਨਾਂ ਨੂੰ ਜਾਪ ਕਰਦਿਆਂ ਜ਼ਿਆਦਾ ਸਮਾਂ ਹੋ ਗਿਆ ਹੋਣਾ ਇਸ ਲਈ ਉਹਨਾਂ ਨੂੰ ਕੀ ਸਮਝਾ ਸਕਦੇ ਹੋ ਜਿਹਨਾਂ ਨੂੰ ਪਤਾ ਨਹੀਂ ਕਿੰਨੇ ਵਰਸ ਲਗਾਤਾਰ ਇਸ ਜਾਪ ਨੂੰ ਕਰ ਰਹੇ ਆ ਪਰ ਕੁਝ ਬੱਚੇ ਆ ਜਿਹੜੇ ਉਹ ਪਹਿਲੀ ਵਾਰ ਇਸ ਜਾਪ ਦੀ ਪ੍ਰਾਪਤੀ ਕਰ ਰਹੇ ਆ ਸੋ ਉਹਨਾਂ ਲਈ ਬੇਨਤੀ ਹੈ ਧਿਆਨ ਨਾਲ ਤਾਂ ਆਪਾਂ ਸਾਰਿਆਂ ਨੂੰ ਹੀ ਸਰਵਣ ਕਰਨਾ ਵੀ ਇਹ 40 ਦਿਨ ਦਾ ਜਾਪ ਹੈ ਸਭ ਕਰਮਾਂ ਤੋਂ ਉੱਚੇ ਉੱਠ ਕੇ ਭਾਵ ਵਿਸ਼ੇ ਵਿਕਾਰਾਂ ਦਾ ਤਿਆਗ ਕਰਕੇ ਸ਼ੁੱਧ ਮਨ ਚਿੱਤ ਕਰਕੇ ਇਹ ਜਾਪ ਕਰਨੇ ਆ ਕੋਈ ਨਸ਼ੇ ਦੀ ਵਰਤੋਂ ਨਹੀਂ ਕਿਸੇ ਨੂੰ ਕਰਨੀ ਚਾਹੀਦੀ ਵੈਸੇ ਨਸ਼ਾ ਤਾਂ ਹਮੇਸ਼ਾ ਹੀ ਨਹੀਂ ਵਰਤਣਾ ਚਾਹੀਦਾ ਕਿਉਂਕਿ ਜਿਹੜਾ ਇਹ ਨਸ਼ਾ ਨਾਮ ਦੀ ਖਮਾਰੀ ਵਾਲਾ ਇਹ ਸਭ ਤੋਂ ਉੱਤਮ ਹੈ ਇਹ ਸਾਨੂੰ ਜੀਵਨ ਦੇ ਵਿੱਚ ਸਦਾ ਹੀ ਸੁੱਖ ਦਿੰਦਾ ਮਾਸ ਮਦਰਾ ਧੂਮ ਪਾਨ ਤੰਬਾਕੂ ਇਹ ਚੀਜ਼ਾਂ ਤੋਂ ਗੁਰੂ ਜੀ ਨੇ ਆਪਾਂ ਨੂੰ ਵਰਜਿਤ ਕਰਿਆ ਵਰਜਿਆ ਵੀ ਇਹਨਾਂ ਦੀ ਵਰਤੋਂ ਨਾ ਕਰੋ ਇਹ ਤਾਂ ਹਮੇਸ਼ਾ ਲਈ ਤਿਆਗ ਰੱਖਣਾ ਚਾਹੀਦਾ ਪਰ ਜੇ ਕੋਈ ਨਵੇਂ ਗੁਰਮੁਖ ਲੈਂਦੇ ਪ੍ਰਾਪਤ ਕਰਦੇ ਆ ਜਦੋਂ ਗੁਰੂ ਦੀ ਸੰਗਤ ਦੇ ਵਿੱਚ ਆਈਦਾ ਤੇ ਕੁਝ ਚੀਜ਼ਾਂ ਦਾ ਤਿਆਗ ਆ ਤੇ ਕੁਝ ਕਰਮਾਂ ਦੀ ਪ੍ਰਾਪਤੀ ਹੈ ਇਸ ਲਈ ਜਿਹੜੀਆਂ ਚੀਜ਼ਾਂ ਦਾ ਤਿਆਗ ਕਰਨਾ ਮਾਸ ਆਂਡਾ ਮਦਰਾ ਧੂਮ ਤੰਬਾਕੂ ਝੂਠ ਨਿੰਦਿਆ ਚੁਗਲੀ ਈਰਖਾ ਦਵੈਸ਼ ਔਰ ਆਪਣਾ ਧਰਮ ਇਮਾਨ ਰੱਖਣਾ ਗੁਰੂ ਮਹਾਰਾਜ ਦੇ ਚਰਨ ਕਮਲਾਂ ਦਾ ਧਿਆਨ ਧਰਨਾ ਇਸ ਸ਼ਬਦ ਨੂੰ ਸਮਰਪਿਤ ਹੋ ਕੇ ਪੂਰਨ ਪ੍ਰੇਮ ਪਿਆਰ ਦੇ ਨਾਲ ਥੱਲੇ ਆਸਣ ਲਾ ਕੇ ਬਹਿਣਾ ਔਰ ਅਠੋਤਰੀ ਮਾਲਾ ਲੈ ਕੇ ਉਹਨੂੰ ਇਸ ਤਰ੍ਹਾਂ ਇੱਥੇ ਸ਼ੁਰੂਆਤ ਕਰਨੀ ਹੈ ਤੇ ਪਹਿਲਾ ਮਣਕਾ ਲੈ ਲੈਣਾ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਨੀ ਹੈ ਵੀ ਹੇ ਸੱਚੇ ਪਾਤਸ਼ਾਹ ਆਪ ਦੀ ਕਿਰਪਾ ਰਹਿਮਤ ਬਖਸ਼ਿਸ਼ ਦੇ ਖਜ਼ਾਨੇ ਦੇ ਵਿੱਚੋਂ ਇਹ ਮੂਲ ਮੰਤਰ ਦੇ ਜਾਪ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਆਪ ਕਿਰਪਾ ਕਰਿਓ ਇਹ ਨਾਮ ਜਪਣ ਦੀ ਸ਼ਕਤੀ ਦਿਓ ਸ਼ੁੱਧਤਾ ਦੇ ਨਾਲ ਜਾਪ ਕਰੀਏ ਔਰ ਆਪਣੇ ਚਰਨ ਕਮਲਾਂ ਦੇ ਵਿੱਚ ਪ੍ਰਵਾਨ ਕਰਿਓ ਔਰ ਹਮੇਸ਼ਾ ਲਈ ਐਸੀ ਬਖਸ਼ਿਸ਼ ਕਰੋ ਤੁਹਾਡੇ ਨਾਮ ਦੇ ਨਾਲ ਚਿੱਤੋਂ ਪਹਿਰੀ ਜੁੜੇ ਰਹੀਏ ਸਭ ਤੋਂ ਵੱਡੀ ਮੰਗ ਨਾਮ ਹੈ ਸਿਮਰਨ ਹੈ ਸੋ ਆਓ ਸਾਰੀ ਗੁਰਸੰਗਤ ਆਪਾਂ ਪ੍ਰੇਮ ਪਿਆਰ ਨਾਲ ਆਪਣੇ ਸਤਿਗੁਰੂਆਂ ਦਾ ਧਿਆਨ ਧਰੋ ਇਕਾਗਰ ਮਨ ਚਿੱਤ ਕਰਕੇ ਇੱਕ ਪਾਸੇ ਦਾਸ
एक पासे सारी गुरसंगत प्रेम प्यार दे नाल शब्द उचारण करियो इहदी प्राप्ति होगी ते गुरु महाराज अगे भेटा करने है ते नाल बख्शिश गुरु तो लैनी है। सारी गुरसंगत आओ एक मन चित होके प्रेम प्यार सहित ये जाप नूं शुरू करिए। इस तरह पहला मणका लैके इस तरह जाप करना प्यार सहित आओ सारी गुरसंगत उचारण करिए। एक ओंकार सतनाम करता पुरख निरभउ निरवैर अकाल मूरत अजूनी साहब हूं उगर प्रसाद। एक जाप हो गया पूर्ण, फिर अगला मणका लेना। इसे तरह ही फिर प्रेम प्यार सहित एक ओंकार सतनाम करता पुरख निरभउ निरवैर अकाल मूरत अजूनी साहब हूं गुर प्रसाद। एक ओंकार सतनाम करता पुरख निरभउ निरवैर अकाल मूरत अजूनी साहब हूं गुर प्रसाद। एक ओंकार सतनाम करता पुरख निरभउ निरवैर अकाल मूरत अजूनी साहब हूं गुर प्रसाद। एक ओंकार सतनाम करता पुरख निरभउ निरवैर अकाल मूरत अजूनी साहब हूं गुर प्रसाद। एक ओंकार सतनाम करता पुरख निरभउ निरवैर अकाल मूरत अजूनी साहब हूं गुर प्रसाद। एक ओंकार सतनाम करता पुरख निरभउ निरवैर अकाल मूरत अजूनी साहब हूं गुर प्रसाद। एक ओंकार सतनाम करता पुरख निरभउ निरवैर अकाल मूरत अजूनी साहब हूं गुर प्रसाद। एक ओंकार सतनाम करता पुरख निरभउ निरवैर अकाल मूरत अजूनी साहब हूं गुर प्रसाद। एक ओंकार सतनाम करता पुरख निरभउ निरवैर अकाल मूरत अजूनी साहब हूं गुर प्रसाद। एक ओंकार सतनाम करता पुरख निरभउ निरवैर अकाल मूरत
आज उन्नीस साल हूं गौर प्रसाद एक ओंकार सतनाम करता पुरख निर्भय निर्वैर अकाल मूरत आज उन्नीस साल हूं गौर प्रसाद एक ओंकार सतनाम करता पुरख निर्भय निर्वैर अकाल मूरत आज उन्नीस साल हूं गौर प्रसाद एक ओंकार सतनाम करता पुरख निर्भय निर्वैर अकाल मूरत आज उन्नीस साल हूं गौर प्रसाद ये गुरु महाराज की बख्शिश है जाप है गुरमुख प्यारियों पर चाली दिन करना जेड़ा भोग वाला दिन होगा उस दिन वीरवार होगा चाली दिन का जाप एतवार तो शुरू करके चाली दिन जाप करना अपने गुरु पातशाह का ध्यान करना परमेश्वर के ध्यान नूं धरके नूं जपना है सूरज चढ़न तो पहला पहला जाप संपूर्ण करना वैसे जिहड़े विद्वान लोग आ ना बड़े ਉਹ ਕਹਿੰਦੇ ਗੁਰੂ ਪਿਆਰਿਓ ਜਿਹੜੇ ਅੱਠ ਪੈਰ ਆ ਪਰਮਾਤਮਾ ਪਰਮੇਸ਼ਵਰ ਨੂੰ ਅੱਠੋਂ ਪੈਰ ਹੀ ਯਾਦ ਰੱਖਣਾ ਚਾਹੀਦਾ ਗੁਰੂ ਮਹਾਰਾਜ ਨੇ ਗੁਰੂ ਬਾਣੀ ਦੇ ਵਿੱਚ ਆਪਾਂ ਨੂੰ ਦੱਸਿਆ ਤੇ ਬੜੇ ਲੋਕ ਆਪਾਂ ਨੂੰ ਸਮਝਾਉਂਦੇ ਆ ਪਰ ਕਹਿੰਦੇ ਅੱਠਾਂ ਪਹਿਰਾਂ ਦੇ ਵਿੱਚੋਂ ਇੱਕ ਪਹਿਰ ਐਸਾ ਹੈ ਜਿਹਦੀ ਬਹੁਤ ਮਰਜ਼ਾਦਾ ਉਹਨੂੰ ਅੰਮ੍ਰਿਤ ਵੇਲਾ ਕਹਿੰਦੇ ਆ ਤਿੰਨ ਘੰਟੇ ਦਾ ਪਹਿਰ ਹੁੰਦਾ ਇੱਕ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਉਹ ਸਮਾਂ ਹੈ ਇਹ ਕੁਦਰਤ ਵੱਲੋਂ ਬਖਸ਼ਿਆ ਹੋਇਆ ਸਮਾਂ ਹੈ ਇਸ ਦੇ ਨਾਲ ਜਦੋਂ ਜੁੜਦੇ ਹਨ ਕੁਦਰਤੀ ਅੰਮ੍ਰਿਤ ਦਾ ਵਕਤ ਹੈ ਅੰਮ੍ਰਿਤ ਦੀ ਵਰਖਾ ਹੁੰਦੀ ਹੈ ਤੇ ਨਾਲ ਗੁਰੂ ਮਹਾਰਾਜ ਨੇ ਆਪਾਂ ਨੂੰ ਦੱਸਿਆ ਕਹਿੰਦੇ ਵੀ ਜੇ ਕੋਈ ਸੌ ਕੇ ਉਹ ਸਮਾਂ ਲੰਘਾ ਲਏ ਉਹਨੂੰ ਉਹਦਾ ਕੋਈ ਲਾਭ ਨਹੀਂ ਤੇ ਜਿਹੜੇ ਗੁਰਮੁਖ ਹੈ ਉਹਨਾਂ ਲਈ ਕਹਿੰਦੇ ਅੱਠੋਂ ਪਹਿਰ ਹੀ ਅੰਮ੍ਰਿਤ ਵੇਲਾ ਕਿਉਂਕਿ ਜਦੋਂ ਵਾਹਿਗੁਰੂ ਪਰਮਾਤਮਾ ਪਰਮੇਸ਼ਵਰ ਦੇ ਨਾਮ ਦੀ ਵਰਖਾ ਹੁੰਦੀ ਆ ਨਾ ਉਦੋਂ ਹੀ ਅੰਮ੍ਰਿਤ ਵੇਲਾ ਹੈ ਉਦੋਂ ਹੀ ਅੰਮ੍ਰਿਤ ਦੀ ਪ੍ਰਾਪਤੀ ਹੋ ਜਾਂਦੀ ਹੈ ਪਰ ਜਦੋਂ ਮਰਜ਼ਾਦਾ ਨਾ ਕਰੀਦਾ ਸ਼ਰਧਾ ਨਾ ਕਰੀਦਾ ਪ੍ਰੇਮ ਪਿਆਰ ਨਾ ਕਰੀਦਾ ਉਦੋਂ ਮਨ ਜਿਹੜਾ ਇਕਾਂਤ ਇਕਾਗਰ ਰਹਿੰਦਾ ਮਨ ਇਕਾਂਤ ਚ ਕਦੋਂ ਹੈ ਜਿਹੜੇ ਗੁਰਮੁਖ ਲੋਕ ਆ ਉਹ ਤਾਂ ਲੱਖਾਂ ਲੋਕਾਂ ਦੇ ਵਿੱਚ ਬਹਿ ਕੇ ਵੀ ਇਕਾਂਤ ਚ ਰਹਿੰਦੇ ਆ ਤੇ ਜਿਹੜੇ ਮਨਮੁੱਖ ਲੋਕ ਆ ਉਹ ਇਕੱਲੇ ਬਹਿ ਕੇ ਵੀ ਭੱਜੇ ਫਿਰਦੇ ਆ ਕਿਤੇ ਮਨ ਕਿਤੇ ਚਲਿਆ ਗਿਆ ਕਿਤੇ ਕਿਤੇ ਚਲਿਆ ਗਿਆ ਇਸ ਲਈ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸਾਨੂੰ ਸ਼ਾਂਤੀ ਮਿਲਦੀ ਹੈ ਪਰ ਜਿਹੜਾ ਇਹ ਵਕਤ ਆ ਨਾ ਇੱਕ ਤੋਂ ਚਾਰ ਵਜੇ ਵਾਲਾ ਇਹ ਕੁਦਰਤੀ ਸ਼ਾਂਤ ਵਾਲਾ ਮਾਹੌਲ ਹੈ ਸ਼ਾਂਤ ਵਾਤਾਵਰਨ ਸ਼ੁੱਧ ਪਵਿੱਤਰ ਸਮਾਂ ਇਸ ਸਮੇਂ ਦਾ ਜਿਹੜਾ ਜਾਪ ਹੈ ਸਵੈ ਸਿੱਧੀ ਹੈ ਸਵੈ ਸਿੱਧੀ ਦਾ ਭਾਵ ਹੁੰਦਾ ਜਿੰਨਾ ਕਰਮ ਕਰੀਏ ਉਹਦਾ ਸਵਾਇਆ ਹੋ ਕੇ ਫਲ ਮਿਲਦਾ ਭਾਵ ਜਿਵੇਂ ਦਸ ਗੁਣਾ ਕਹਿੰਦੇ ਆ ਨਾ ਵੀ ਦਹਿ ਦੁਨੀਆਂ ਤੇ ਸੱਤਰ ਆਖਰ ਫਿਰ ਇਹਦਾ ਸਵਾਇਆ ਕਰੋ ਦਸ ਦਾ ਜੇ ਸਵਾਇਆ ਕਰਨਾ ਹੋਵੇ ਤਾਂ ਦਸ ਦੀ ਜਗ੍ਹਾ ਢਾਈ ਹੋਰ ਜੋੜ ਲਓ ਸਾਢੇ ਬਾਰਾਂ ਤੇਰਾਂ ਬਣ ਜਾਂਦਾ ਤੇ ਸੱਤਰ ਦਾ ਫਿਰ ਆਪਾਂ ਚੌਥਾ ਹਿੱਸਾ ਕਰ ਲਓ ਸਾਢੇ ਸਤਾਰਾਂ ਸਤਾਰਾਂ
ਫਿਰ ਸਾਹਦੇ ਸਾਹਦੇ ਕਰੀਬ ਵੀ ਪਹੁੰਚ ਜਾਈਦਾ। ਇਸ ਲਈ ਇਹ ਵਕਤ ਵਾਹਿਗੁਰੂ ਮਹਾਰਾਜ ਦੀ ਬਖਸ਼ਿਸ਼ ਵਾਲਾ, ਸਮੇਂ ਗੁਰੂਆਂ ਦੀਆਂ ਯਾਦਾਂ ਵਾਲੇ ਆ, ਔਰ ਅੰਮ੍ਰਿਤ ਵੇਲਾ ਜਿਹੜਾ ਇਸ ਭਾਗਸ਼ਾਲੀ ਲੋਕਾਂ ਨੂੰ ਪ੍ਰਾਪਤ ਹੁੰਦਾ। ਸੋ ਇਸ ਲਈ ਆਪਾਂ ਇਸ ਸਮੇਂ ਨੂੰ ਸਾਂਭਣਾ, ਗੁਰੂ ਮਹਾਰਾਜ ਦਾ ਜਿਹੜਾ ਸਿਮਰਨ ਜਾਪ ਕਰਨਾ। ਆਪ ਗੁਰਸੰਗਤਾਂ ਬਹੁਤ ਬੜਭਾਗੇ ਹੋ, ਸਾਰੀ ਗੁਰਸੰਗਤ ਦਾ ਸ਼ੁਕਰੀਆ ਅਦਾ ਕਰਦੇ ਹਾਂ। ਧੰਨਵਾਦ ਜੋ ਸਵਾਮੀ ਜੀ ਮਹਾਰਾਜ ਦੇ ਪ੍ਰਵਚਨਾਂ 'ਤੇ ਪੁਸ਼ਪ ਚਾੜ ਰਹੇ ਹੈ। ਇਹ ਗੁਰੂ ਮਹਾਰਾਜ ਦਾ ਜਿਹੜਾ ਨਾਮ ਸਿਮਰਨ ਔਰ ਮੂਲ ਮੰਤਰ ਦਾ ਜਾਪ ਹੈ, ਇਹਦੀ ਪ੍ਰਾਪਤੀ ਕਰੀ ਹੈ। ਹੁਣ ਗਿਆਨ ਇਹਦਾ ਜਾਪ ਕਰੇ ਤੋਂ ਮਿਲਣਾ। ਇਸ ਲਈ ਜਿਹੜਾ ਵਾਹਿਗੁਰੂ ਦਾ ਨਾਮ ਹੈ, ਇਹਦੇ ਮਹਾਤਮ ਦਾ ਅੰਤ ਤਾਂ ਨਹੀਂ, ਬੇਅੰਤ ਹੈ। ਮਹਾਰਾਜ ਕਹਿੰਦੇ ਹੇ ਪਿਆਰਿਓ, ਅੱਜ ਤੱਕ ਕੋਈ ਵੀ ਪਰਮਾਤਮਾ ਦੇ ਪੂਰਨ ਗੁਣਾਂ ਨੂੰ ਨਹੀਂ ਜਾਣ ਸਕਿਆ। ਉਹਦੀਆਂ ਦਾਤਾਂ ਜਿੰਨੀਆਂ ਕਿਸੇ ਨੂੰ ਮਿਲਦੀਆਂ ਓਨਾ ਹੀ ਸਮਝਦਾ। ਇਸ ਲਈ ਇਹ ਵਾਹਿਗੁਰੂ ਪਰਮਾਤਮਾ ਦਾ ਖਜ਼ਾਨਾ ਹੈ ਜਿਹੜਾ ਨਾਮ ਦਾ, ਇਹਨੂੰ ਜਿਉਂ ਪ੍ਰਾਪਤ ਕਰਾਂਗੇ। ਸਵਾਮੀ ਜੀ ਮਹਾਰਾਜ ਸ਼ਬਦ 'ਚ ਕਹਿੰਦੇ ਹੁੰਦੇ ਵੀ ਲੁੱਟ ਲੁੱਟ ਲਓ ਨਸੀਬਾਂ ਵਾਲਿਓ, ਅਤੇ ਲੁੱਟ ਪੈ ਗਈ ਰਾਮ ਨਾਮ ਦੀ। ਇਹ ਵਾਹਿਗੁਰੂ ਪਰਮਾਤਮਾ ਪਰਮੇਸ਼ਵਰ ਦਾ ਨਾਮ ਹੈ, ਇਹਨੂੰ ਪੂਰਨ ਖਜ਼ਾਨਾ ਭਰ ਲੈਣਾ, ਅਤੇ ਬੜੇ ਬੜੇ ਲੋਕ ਇਹਦੀ ਪ੍ਰਾਪਤੀ ਕਰਦੇ ਆ। ਸੋ ਆਪਾਂ ਇੱਕ ਸ਼ਬਦ ਕਹਿ ਕੇ ਫਿਰ ਸਮਾਪਤੀ ਕਰਨੀ ਹੈ। ਇੱਕ ਪਾਸੇ ਦਾਸ, ਇੱਕ ਪਾਸੇ ਮੇਰੇ ਸਤਿਕਾਰਯੋਗ ਬਜ਼ੁਰਗ ਵੀਰ ਭਰਾ, ਨੌਜਵਾਨ ਬੱਚੇ, ਇੱਕ ਪਾਸੇ ਮੇਰੀਆਂ ਮਾਤਾ ਬਹਿਣਾਂ ਲੜਕੀਆਂ ਬੱਚੀਆਂ, ਸਾਰੀ ਗੁਰਸੰਗਤ ਪ੍ਰੇਮ ਪਿਆਰ ਦੇ ਨਾਲ ਆਓ। ਸਾਰੀ ਗੁਰਸੰਗਤ ਪ੍ਰੇਮ ਪਿਆਰ ਸਹਿਤ ਰਸ਼ਨਾ ਪਵਿੱਤਰ ਕਰਿਓ। ਕੌਣ ਜਣੇ ਗੁਣ ਤੇਰੇ ਵਾਹਿਗੁਰੂ, ਕੌਣ ਜਣੇ, ਕੌਣ ਜਣੇ ਗੁਣ ਤੇਰੇ ਵਾਹਿਗੁਰੂ, ਕੌਣ ਜਣੇ, ਵਿਸ਼ਵ ਹੈ ਬਰਮਾ, ਵਿਸ਼ਵ ਹੈ ਨੀਤ ਨੀਤ ਹੈ ਦੇਵ ਅਲੋਮ, ਨੀਤ ਨੀਤ ਹੈ ਦੇਵ ਅਲੋਮ, ਕਰ ਦੇਹ ਚੋਗਵ ਤੇਰੇ ਵਾਹਿਗੁਰੂ, ਕੌਣ ਜਾਣੇ, ਕਰਦੇ ਚੋਜ ਬਦੇਰੇ ਵਾਹਿਗੁਰੂ, ਕੌਣ ਜਾਣੇ, ਕੌਣ ਜਾਣੇ।
प्राप्त होन आप सारी गुर संगत दा धन्नवाद जी आया नो जो गुरु संगता ने प्रेम प्यार सहित ये गुरु नानक पातशाह दियां जिहड़ियां बख्शिश है उहदी प्राप्ति करी है। आपां स्वास स्वास दा सिमरन करिए 40 दिन जाप है इहे इहनूं पूर्ण शुद्धता दे नाल गुरु महाराज नूं समर्पित होके स्वामी जी महाराज की याद दे विचे जाप करने हैं। गुरु कृपा करन सारी गुरसंगत प्रेम प्यार सहित ये 40 दिन जो जाप है श्रद्धा भावना प्रेम दे नाले दा सिमरन करिए और गुरु अपने सारयां दे सिर ते मेहर भरिया हथ रखन कृपा करन ये जाप करन दी कराउन दी शक्ति देन और हमेशा अपने चरण कमलों का प्रेम प्यार बख्शन। इन्हां शब्दां नाल सारी आई हुई गुरसंगत का कुटान कुटान धन्नवाद है जी आया नो जो गुरु महाराज के दर्शन दीदार करे स्वामी जी महाराज की याद विच इनाम की प्राप्ति करी है
और स्वामी जी महाराज स्वामी जोरा सिंह जी महाराज उन्होंने प्रवचना ते पुष्प चाड़े है। असी सारी गुरसंगत का धन्यवाद करते हैं, जियो आया कहने हैं गुरु कृपा करन ते सारियां तो आपां तो ये जाप प्रेम प्यार ना करवाउन, इनू निर्विघन संपूर्ण करन दी शक्ति देन, अपने चरणों का प्रेम प्यार बख्शन। आरी गुरसंगत का धन्यवाद। वाहिगुरु जी का खालसा, वाहिगुरु जी की फतेह।